प्यारे विद्यार्थियों, सत श्री अकाल। अज असी जिस विषय ते गल करन जा रहे हैं वो है नैस, नैशनल अचीवमेंट सर्वे। क्योंकि तुसी सारे जानते ही हो कि पंजाब दे विच पंजाब स्कूल सिक्ख्या विभाग वालों सारे सरकारी अते एडेड स्कूलों दे विच PAS यानी पंजाब अचीवमेंट सर्वे करवाया जा रहा है। ये पंजाब अचीवमेंट सर्वे केंद्र सरकार द्वारा करवाए जाते नैशनल अचीवमेंट सर्वे ते आधारित है। अते क्यों करवाया जा रहा है? क्योंकि 2017 दे विच पूरे भारत दे विच नैशनल अचीवमेंट सर्वे करवाया गया सी, जिस दे विच पंजाब दी कारगुजारी बहुत ही चंगी नहीं सी। इसलिए उस तो बाद ये टैस्ट 2020 दे विच करवाया जाना सी, बट क्योंकि COVID-19 दे चलते स्कूल बंद हैं, इस करके ये टैस्ट पोस्टपोन हो रहा है। कदों होएगा ये बारे कोई अंदाजा नहीं है, क्योंकि तुसी सारे हालात तो जाणू हो। तां पैस जिहड़ा पंजाब अचीवमेंट सर्वे है उहदा मतलब ही ये है कि विद्यार्थियों नूं नैशनल अचीवमेंट सर्वे जिहड़ा कदों भी हो सकता उहदे बारे तैयार किया जा सके, ता कि इस बार जिहड़ी है वह बच्चों की कारगुजारी वधिया हो सके। इसलिए नैशनल अचीवमेंट सर्वे दे आधारित पंजाब अचीवमेंट सर्वे इस बार पंजाब दे सारे स्कूलों दे विच करवाया जा रहा है। सारे स्कूलों अर्थात सारे सरकारी अते एडेड स्कूल। इस तों बाद पढ़दे हां असीं नैस। नैस जिवें आपां गल कर चुके हां कि 2017 दे विच तीसरी, पंजवीं अते अठवीं क्लास दा लिया गया सी, और पूरे देश भर तों सैंपलिंग राहीं कुछ स्कूलों नूं अते कुछ विद्यार्थियों नूं चुन के उन्हां दा सर्वे किया गया सी, जिहदे आधार दे उत्ते सारे स्टेट बोर्ड दी जिहड़ी आ रैंकिंग की गई सी। और पंजाब दा प्रदर्शन इहदे विच बहुत ही माड़ा रहा सी, जिवें कि तुसीं स्लाइड दे विच सामने देख रहे हो कि जिहड़ा तीसरी क्लास सी उहदे विच नैशनल लैवल दे उत्ते 0.7% पर जिहड़ी परसेंटेज सीगी, और पंजाब दे विच इसे तीसरी क्लास चों 58.7 सी। इसे तरह क्लास फिफ्थ चों 56 सी सेंटर नैशनल लैवल ते, और पंजाब लैवल ते 48 सी। इसे तरह क्लास 8 दे विचों 46.8 सी और नैशनल लैवल ते 46.8 सी 8 क्लास दे विचों, और पंजाब दे विच 8 क्लास दे विचों 39.3 सी। अर्थात पंजाब दी जिहड़ी कारगुजारी है वह 2017 दे नैस दे विच बिल्कुल ही वधिया नहीं सी। तो इस साल इसे करके स्कूल सिक्ख्या विभाग वालों पहला ही नैस की तैयारी पंजाब अचीवमेंट सर्वे द्वारा करवाई जा रही है, क्योंकि जिहड़ा पंजाब अचीवमेंट सर्वे है जो पैस है वह जिहड़ा बेस है वह सारा नैस वाला है कि नैस की तैयारी करवानी। जिस तरह के सवाल नैस दे विच पुछे जाणगे उस तरह के जिहड़े सवाल है वह पैस दे विच पुछे जाणगे जां तैयारी बच्चों की करवाई जाएगी। तो कुछ सवाल ने जिन्हें अध्यापकों विद्यार्थियों ते विद्यार्थियों के मापियां के मनां दे विच उठते हैं। उन्हां दा जवाब है कि नैस का सिलेबस की होएगा। नैस का सिलेबस उही होएगा जो स्कूलों के विच विद्यार्थी पढ़ रहे हैं। तो फिर इहदी जरूरत की है, क्योंकि पहला ही इस सिलेबस के विचों जिवें पंजाब स्कूल सिक्ख्या बोर्ड है, CBSE है, ICSE है, जां स्टेट बोर्ड है, वह बच्चों नूं एवैल्यूएट कर ही रहे हैं। पर सारे बोर्ड्स ने जिहड़े उन्हां दा बच्चों नूं विद्यार्थियों नूं एवैल्यूएट करन दा तरीका वख-वख है। जेकर तुसीं देखो बोर्ड टू बोर्ड जिहड़ी परसेंटेज जां पेपर दा पैटर्न है वह बहुत वैरी करदा है, ईवन कि सिलेबस भी जिहड़ा हैगा वह वैरी करदा है। तो इसलिए एक सांझा पद्धर एक अजिहा प्लेटफॉर्म जिस दे उत्ते सारे विद्यार्थियों नूं इक्के तरीके दे नाल एक पैमाने दे नाल मैजर किया जा सके और देखा जा सके कि किहड़े स्टेट की किहड़े बोर्ड की जां किहड़े स्कूल के विद्यार्थियों की परफॉर्मेंस जिहड़ी है वह चंगी है जां कित्थे जिहड़ी है लाइक करदी है, जां जिहड़ा बच्चों का लर्निंग आउटकम है वह किस लैवल का है। उस तों बाद नैस की तैयारी। नैस की तैयारी तो सारे जानते हो कि पंजाब दे विच पैस की तैयारी जिवें हो रही है, अलग अलग जिहड़े ग्रुप्स दे विच अध्यापकों द्वारा स्कूल्स द्वारा पैंफलेट बना के पोस्टर बना के विद्यार्थियों नूं उहदे बारे जागरूक किया जा रहा है, और वख-वख तरह दीआं ट्रेनिंग लग रही हैं। इस तों बाद ये है जी OMR शीट भरन बारे, ये जदों विद्यार्थियों का पेपर हुंदा है
उस समय इसकी जरूरत है, यदि स्टेज उत्ते कोई जरूरत नहीं क्योंकि सारा कुछ ऑनलाइन माध्यम राही ही होना है। जिस तरीके असी पहला अपने सिलेबस की तैयारी कर रहे हैं वख-वख तरीकों के नाल वख-वख जिहड़ियां गूगल क्लास जां जूम क्लास जां वीडियो बना के उस तरीके दे नाल इस स्टेज की तैयारी कराई जाएगी। लेटेस्ट स्टेज उत्ते जदों इसकी जरूरत होएगी तो मैं नवी वीडियो अपलोड कर देवांगा। तो ये कुछ जानकारी पी एस दे बारे दे विच। ਤਾਂ ਬੱਚਿਆਂ ਦਾ ਜਿਹੜਾ ਟੈਸਟ ਹੋਣਾ ਹੈ ਇਹਦੇ ਵਿੱਚ ਜਿਹੜੀ ਲਰਨਿੰਗ ਆਊਟਕਮ ਹੈ ਉਹ ਮੈਜ਼ਰ ਕਿਸ ਤਰ੍ਹਾਂ ਕੀਤੀ ਜਾਏਗੀ, ਕੀ ਕ੍ਰਾਈਟੀਰੀਆ ਹੋਏਗਾ, ਕਿਉਂਕਿ ਇਹਦੇ ਵਿੱਚ ਜਿਹੜੇ ਕੁਐਸਚਨ ਨੇ ਜਿਹੜਾ ਅਸੀਂ ਜਿਹੜੇ ਅਸੀਂ ਜਿਹੜੇ ਫਾਈਨਲ ਐਗਜ਼ਾਮ ਹੁੰਦੇ ਨੇ ਜਾਂ ਸਕੂਲ ਐਗਜ਼ਾਮ ਹੁੰਦੇ ਨੇ ਉਹਦੇ ਵਿੱਚ ਵਿਦਿਆਰਥੀਆਂ ਦਾ ਮੈਮਰੀ ਲੈਵਲ ਚੈੱਕ ਕੀਤਾ ਜਾਂਦਾ, ਕਿਉਂਕਿ ਵੱਡੇ ਕੁਐਸਚਨ ਹੁੰਦੇ ਨੇ ਉਹਨਾਂ ਵਿੱਚ ਬੱਚੇ ਯਾਦ ਕਰਕੇ ਜਾਂਦੇ ਨੇ ਤਾਂ ਉਹਦੇ ਨਾਲ ਜਿਹੜੀ ਹੈਗੀ ਆ ਰੋਟ ਮੈਮਰੀ ਹੈ ਉਹਨੂੰ ਜ਼ਿਆਦਾ ਵੇਟੇਜ ਮਿਲ ਜਾਂਦੀ ਹੈ। ਜਿਹੜੇ ਬਾਕੀ ਐਸਪੈਕਟ ਨੇ ਜਿਹੜੇ ਐਕਚੁਅਲ ਲਰਨਿੰਗ ਆਊਟਕਮ ਬੱਚੇ ਦੀ ਦੱਸਦੇ ਨੇ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ। ਇਸ ਲਈ ਇਹ ਬੱਚੇ ਦੇ ਸਾਰੇ ਪੱਖਾਂ ਦੀ ਜਿਹੜੀ ਹੈਗੀ ਹੈ ਉਹ ਜਿਹੜੇ ਮੈਜ਼ਰ ਕੀ ਕਰਨ ਦੀ ਕੋਸ਼ਿਸ਼ ਹੈ ਜਾਂ ਉਹਨੂੰ ਪਤਾ ਕਰਨ ਦੀ ਕੋਸ਼ਿਸ਼ ਹੈ ਕਿ ਬੱਚਿਆਂ ਨੇ ਕਿੰਨਾ ਅਚੀਵ ਕਰ ਲਿਆ, ਕਿਉਂਕਿ ਜਿਹੜੀ ਅਸਲੀ ਸਿੱਖਿਆ ਉਹ ਉਦੋਂ ਹੁੰਦੀ ਹੈ। ਇਕੱਲੀ ਮੈਮਰੀ ਨੂੰ ਅਸੀਂ ਸਿੱਖਿਆ ਨਹੀਂ ਕਹਿ ਸਕਦੇ ਗੇ, ਕਿਉਂਕਿ ਮੈਮਰੀ ਸਿਰਫ ਗੱਲਾਂ ਨੂੰ ਯਾਦ ਰੱਖਣ ਦੀ ਸਾਡੀ ਯੋਗਤਾ ਹੈ। ਇਸ ਤੋਂ ਬਾਅਦ ਦੂਜਾ ਕੰਮ ਕੀ ਆ ਜਾਂਦਾ, ਤਾਂ ਹੁਣ ਜੇਕਰ ਤੁਸੀਂ ਧਿਆਨ ਨਾਲ ਦੇਖੋ ਸਾਹਮਣੇ ਸਲਾਈਡ, ਤਾਂ ਤਿੰਨ ਲੈਵਲ ਹੈ ਸਿੱਖਣ ਦੇ ਨਤੀਜਿਆਂ ਦੇ ਕਿ ਤਿੰਨ ਲੈਵਲ ਦੇ ਉੱਤੇ ਬੱਚੇ ਦੀ ਜਿਹੜੀ ਲਰਨਿੰਗ ਆਊਟਕਮ ਹੈ ਉਹਨੂੰ ਮੈਜ਼ਰ ਕੀਤਾ ਜਾਂਦਾ। ਸਭ ਤੋਂ ਪਹਿਲਾਂ ਹੈਗਾ ਯਾਦ ਰੱਖਣਾ। ਜਦੋਂ ਗਿਆਨ ਅਰਜਿਤ ਕਰਦੇ ਹਾਂ ਅਸੀਂ ਤਾਂ ਸਭ ਤੋਂ ਪਹਿਲਾਂ ਯਾਦ ਮੈਮਰੀ ਅਸੀਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਹਾਂ, ਉਹਨਾਂ ਚੀਜ਼ਾਂ ਨੂੰ ਅਸੀਂ ਸਾਡੇ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਤਾਂ ਉਹਨੂੰ ਅਸੀਂ ਸਾਨੂੰ ਨੌਲੇਜ ਮਿਲਦੀ ਹੈ। ਉਸ ਤੋਂ ਬਾਅਦ ਹੈ ਸਮਝਣਾ, ਸਾਡੇ ਜਿਹੜੇ ਬੇਸਿਕ ਕਨਸੈਪਟਸ ਨੇ ਉਹਨਾਂ ਦੇ ਉੱਤੇ ਸਾਡੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ, ਸਾਨੂੰ ਉਸ ਕਨਸੈਪਟ ਦੇ ਬਾਰੇ ਦੇ ਵਿੱਚ ਨੌਲੇਜ ਹੋਣੀ ਚਾਹੀਦੀ ਹੈ। ਅਤੇ ਤੀਜਾ ਪੱਧਰ ਆ ਗਿਆ ਕਰਨਾ, ਐਪਲੀਕੇਸ਼ਨ ਜਿਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ ਆ, ਪੰਜਾਬੀ ਦੇ ਵਿੱਚ ਇਹਨੂੰ ਯਾਦ ਰੱਖਣਾ, ਸਮਝਣਾ, ਕਰਨਾ। ਇੰਗਲਿਸ਼ ਦੇ ਵਿੱਚ ਇਹਨਾਂ ਨੂੰ ਤਿੰਨਾਂ ਨੂੰ ਪੜ੍ਹਨਾ ਹੋਵੇ ਤਾਂ ਮੈਮਰੀ ਲੈਵਲ, ਅੰਡਰਸਟੈਂਡਿੰਗ ਲੈਵਲ, ਐਪਲੀਕੇਸ਼ਨ ਲੈਵਲ। ਅਤੇ ਤੀਜਾ ਲੈਵਲ ਆ ਜਾਂਦਾ ਐਪਲੀਕੇਸ਼ਨ ਲੈਵਲ, ਜਿਹਦੇ ਲਈ ਸਾਰੀ ਸਿੱਖਿਆ ਫੋਕਸਡ ਹੈ ਕਿ ਬੱਚੇ ਨੇ ਜੋ ਯਾਦ ਕੀਤਾ, ਜੋ ਸਮਝਿਆ, ਕਿ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਹ ਸਹੀ ਲਾਗੂ ਕਰ ਸਕੇਗਾ, ਉਹ ਇਹਨਾਂ ਚੀਜ਼ਾਂ ਨੂੰ ਅਪਲਾਈ ਕਰ ਸਕਦਾ ਜਿੱਥੇ ਜ਼ਰੂਰਤ ਹੈ। ਬੇਸਿਕ ਜਿਹੜੀ ਲੋੜ ਹੈ ਇਸ ਚੀਜ਼ ਦੀ ਹੈ ਸਿਖਾਉਣ ਦੀ। ਤਾਂ ਇਸ ਲਈ ਜਿਹੜਾ ਇਹ ਟੈਸਟ ਹੈ ਇਹ ਸਿੱਖਣ ਦੇ ਤਿੰਨਾਂ ਹੀ ਪੱਧਰਾਂ ਨੂੰ ਮਾਪੇਗਾ ਕਿ ਬੱਚਿਆਂ ਨੂੰ ਜੋ ਸਿਖਾਇਆ ਜਾ ਰਿਹਾ ਹੈ ਉਹਨਾਂ ਨੇ ਉਹ ਤਿੰਨੇ ਪੱਧਰ ਅਚੀਵ ਕਰ ਲਏ ਹਨ। ਤਾਂ ਇਹਦੇ ਵਿੱਚ ਤੁਹਾਨੂੰ ਦੱਸ ਦੇਵਾਂ ਕਿ ਜਿਹੜੇ ਕੁਐਸਚਨ ਆਉਣਗੇ ਉਹ ਦੋ ਦੋ ਨੰਬਰ ਦੇ ਕੁਐਸਚਨ ਆਉਣਗੇ। ਵੈਸੇ ਉਹ ਆਪਾਂ ਜਿਹੜੇ ਆਮ ਪੇਪਰਾਂ ਦੇ ਵਿੱਚ ਇੱਕ ਇੱਕ ਨੰਬਰ ਦੇ ਕੁਐਸਚਨ ਪਾਉਂਦੇ ਹਾਂ, ਉਹੀ ਕੁਐਸਚਨ ਆਉਣਗੇ, ਉਹ ਦੋ ਦੋ ਨੰਬਰ ਦੇ ਹੋਣਗੇ, ਜਿਹਦੇ ਵਿੱਚ ਮਲਟੀਪਲ ਚੋਇਸ ਕੁਐਸਚਨ, ਜਿਹਦੇ 'ਚ ਕੁਐਸਚਨ ਦਿੱਤਾ ਹੋਏਗਾ, ਉਹਦੇ ਥੱਲੇ ਚਾਰ ਆਪਸ਼ਨ ਦਿੱਤੀਆਂ ਹੋਣਗੀਆਂ, ਜਿਹੜੀ ਆਪਸ਼ਨ ਸਹੀ ਹੋਏਗੀ ਉਹ ਵਿਦਿਆਰਥੀ ਨੇ ਟਿੱਕ ਕਰਨੀ ਹੈ। ਇਸ ਤੋਂ ਇਲਾਵਾ ਖਾਲੀ ਥਾਵਾਂ ਭਰੋ, ਕੁਐਸਚਨ ਆਉਣਗੇ, ਖਾਲੀ ਥਾਂ ਦਿੱਤੀ ਹੋਏਗੀ, ਆਪਸ਼ਨ ਦਿੱਤੀਆਂ ਹੋਣਗੀਆਂ, ਬੱਚੇ ਨੇ ਕਿਹੜੀ ਸਹੀ ਆਪਸ਼ਨ ਜਿਹੜੀ ਹੈਗੀ ਆ ਉਹ ਖਾਲੀ ਥਾਂ ਦੇ ਵਿੱਚ ਭਰੀ ਜਾਏਗੀ, ਉਹ ਦੱਸਣਾ ਹੈ, ਜਾਂ ਟਰੂ ਫਾਲਸ ਕੁਐਸਚਨ ਆਉਣਗੇ, ਸਟੇਟਮੈਂਟ ਦਿੱਤੀ ਹੋਏਗੀ, ਉਹ ਸਟੇਟਮੈਂਟ ਸਹੀ ਹੈ ਜਾਂ ਗਲਤ ਹੈ, ਉਹਦੇ ਬਾਰੇ ਵਿਦਿਆਰਥੀ ਜਿਹੜਾ ਹੈ ਉਹ ਟਿੱਕ ਕਰੇਗਾ। ਤਾਂ ਉਸ ਤੋਂ ਬਾਅਦ ਜਿਹੜੀ ਪੰਜਾਬ ਲੈਵਲ ਦੇ ਉੱਤੇ ਹੁਣ ਪੀ ਐੱਸ ਦੀ ਤਿਆਰੀ ਹੈ ਉਹਦੇ ਵਿੱਚ ਜਿਹੜਾ ਅੱਜ ਦਾ ਵਿਸ਼ਾ ਹੈ ਖਾਸ ਤੌਰ 'ਤੇ 11ਵੀਂ ਅਤੇ 12ਵੀਂ ਕਲਾਸਾਂ, ਕਿਉਂਕਿ ਪਹਿਲਾਂ ਚਾਹੇ ਨੈਸ ਸਿਰਫ 10ਵੀਂ ਕਲਾਸ ਤੱਕ ਹੋਇਆ ਹੈ ਪਰ ਇਸ ਵਾਰ ਤੋਂ ਇਹ 12ਵੀਂ ਕਲਾਸ ਤੱਕ ਐਕਸਟੈਂਡ ਕਰ ਦਿੱਤਾ ਗਿਆ, ਅਰਥਾਤ ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਇਸ ਦੀ ਟੈਸਟ ਦੀ ਤਿਆਰੀ ਜਿਹੜੀ ਹੈ ਇਸ ਕਰਵਾਈ ਜਾ ਰਹੀ ਹੈ ਜਾਂ ਇਹ ਸਰਵੇ ਕਰਵਾਇਆ ਜਾ ਰਿਹਾ ਹੈ। ਤਾਂ ਜਿਹੜੇ ਹਿਊਮੈਨਿਟੀਜ਼ ਸਬਜੈਕਟਸ ਨੇ ਜੇ ਉਹਨਾਂ ਬਾਰੇ ਗੱਲ ਕਰੀਏ ਤਾਂ ਉਹਨਾਂ ਲਈ ਹੁਣ ਤੁਹਾਡੇ ਦਿਨ ਫਿਕਸ ਕਰ ਦਿੱਤੇ ਗਏ ਨੇ, ਤਾਂ ਉਹਨਾਂ ਦੇ ਅਕੋਰਡਿੰਗ ਤੁਹਾਡੇ ਤੋਂ ਗੂਗਲ ਕੁਇਜ਼ ਭੇਜਿਆ ਜਾਏਗਾ। 5 ਪ੍ਰਸ਼ਨ ਜਾਂ 10 ਪ੍ਰਸ਼ਨ ਦਾ ਇੱਕ ਗੂਗਲ ਟੈਸਟ, ਪਹਿਲਾਂ ਵੀ ਤੁਸੀਂ ਗੂਗਲ ਟੈਸਟ ਬਾਰੇ ਵੀ ਮੈਂ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਜਾਣਕਾਰੀ ਦੇਊਂਗਾ। ਤਾਂ ਪਹਿਲਾਂ ਵੀ ਵਿਦਿਆਰਥੀ ਜਿਹੜੇ ਆ ਵਿਭਾਗ ਵੱਲੋਂ ਗੂਗਲ ਟੈਸਟ ਜਿਹੜੇ ਹੈਗੇ ਉਹਨਾਂ ਰਾਹੀਂ ਤਿਆਰੀ ਕਰ ਰਹੇ ਹੈ ਜਾਂ ਉਹਨਾਂ ਦਾ ਟੈਸਟ ਗੂਗਲ ਟੈਸਟ ਰਾਹੀਂ ਲਿਆ ਜਾ ਰਿਹਾ ਜਾਂ ਸਕੂਲ ਵੀ ਆਪਣੇ ਲੈਵਲ 'ਤੇ ਲੈ ਰਹੇ ਹੈ ਔਰ ਸਟੇਟ ਲੈਵਲ 'ਤੇ ਵੀ ਲੈ ਜਾ ਰਿਹਾ, ਤੁਹਾਨੂੰ ਕਾਫੀ ਜਾਣਕਾਰੀ ਹੋਏਗੀ। ਔਰ ਨਹੀਂ ਤਾਂ ਐਂਡ ਦੇ ਉੱਤੇ ਇਸ ਵੀਡੀਓ ਦੇ ਮੈਂ ਬਿਲਕੁਲ ਤੁਹਾਨੂੰ ਗੂਗਲ ਟੈਸਟ ਬਾਰੇ ਪ੍ਰੋਪਰ ਜਾਣਕਾਰੀ ਦੇਊਂਗੀ ਕਿ ਦਿਆਂਗਾ ਕਿਸ ਤਰ੍ਹਾਂ ਦਾ ਟੈਸਟ ਜਿਹੜਾ ਆਏਗਾ ਔਰ ਕਿਸ ਤਰੀਕੇ ਨਾਲ ਤੁਸੀਂ ਉਹ 'ਚ ਜਿਹੜੇ ਪਾਰਟੀਕਲਸ ਫਿਲ ਕਰਨੇ ਹੈ ਔਰ ਕਿਸ ਤਰੀਕੇ ਨਾਲ ਉਹਨੂੰ ਅਟੈਂਪਟ ਕਰਨਾ ਹੈ। ਤਾਂ ਜਿਹੜਾ ਹਿਊਮੈਨਿਟੀਜ਼ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਦਿਨ ਵੰਡੇ ਗਏ ਆ, ਜਿਵੇਂ ਸੋਮਵਾਰ ਨੂੰ ਅੰਗਰੇਜ਼ੀ ਲਾਜ਼ਮੀ ਅਤੇ ਭੂਗੋਲ ਦਾ ਹੋਏਗਾ, ਮੰਗਲਵਾਰ ਨੂੰ ਅੰਗਰੇਜ਼ੀ ਲਾਜ਼ਮੀ ਭੂਗੋਲ ਦਾ ਹੋਏਗਾ, ਬੁੱਧਵਾਰ ਨੂੰ ਇਕਨੋਮਿਕਸ ਅਤੇ ਹਿਸਟਰੀ ਦਾ ਹੋਏਗਾ, ਵੀਰਵਾਰ ਨੂੰ ਇਕਨੋਮਿਕਸ ਅਤੇ ਹਿਸਟਰੀ ਦਾ ਹੋਏਗਾ, ਫਿਰ ਸ਼ੁੱਕਰਵਾਰ ਨੂੰ ਪੰਜਾਬੀ ਲਾਜ਼ਮੀ,
ਰਾਜਨੀਤੀ ਸ਼ਾਸਤਰ, ਸ਼ਨੀਵਾਰ ਨੂੰ ਪੰਜਾਬੀ ਲਾਜ਼ਮੀ ਰਾਜਨੀਤੀ ਸ਼ਾਸਤਰ, ਇਹ ਪਲੱਸ ਵਨ ਟੂ ਦੇ ਨੇ ਦੋ ਦੋ ਕਰਕੇ, ਤਾਂ ਹਜੇ ਤੱਕ ਕਲੈਰੀਫਿਕੇਸ਼ਨ ਨਹੀਂ ਕਿ ਕਿਹੜੇ ਦਿਨ ਕਿਹੜਾ ਹੋਏਗਾ। ਤਾਂ ਜੇਕਰ ਰਾਜਨੀਤੀ ਸ਼ਾਸਤਰ ਦੀ ਗੱਲ ਕਰੀਏ, ਸ਼ੁੱਕਰ ਸ਼ਨੀਵਾਰ ਨੂੰ ਜਿਵੇਂ ਟੈਸਟ ਹੋਣੇ ਆ, ਤਾਂ ਜਦੋਂ ਹੀ ਮੈਨੂੰ ਜਾਣਕਾਰੀ ਮਿਲੇਗੀ ਮੈਂ ਨਵੀਂ ਵੀਡੀਓ ਅਪਲੋਡ ਕਰ ਦੇਵਾਂਗਾ ਕਿ ਕਿਸ ਦਿਨ ਕਿਹੜਾ ਟੈਸਟ ਹੋਏਗਾ, ਜਾਂ ਕੋਈ ਵੀ ਹੋਰ ਬਾਬਤ ਮੈਂ ਵੀਡੀਓ ਪਾਵਾਂਗਾ ਤਾਂ ਉਹਦੇ ਵਿੱਚ ਤੁਹਾਨੂੰ ਇਹ ਦੱਸ ਦੇਗਾ, ਜਾਂ ਤੁਹਾਨੂੰ ਜਿਹੜੇ ਤੁਹਾਡੇ ਅਧਿਆਪਕ ਹੈਗੇ ਆ ਉਹ ਗਰੁੱਪਸ ਦੇ ਵਿੱਚ ਪਾ ਦੇਣਗੇ ਕਿ ਸ਼ੁੱਕਰਵਾਰ ਨੂੰ ਕਿਹੜੀ ਕਲਾਸ ਦਾ ਅਤੇ ਸ਼ਨੀਵਾਰ ਨੂੰ ਕਿਹੜੀ ਕਲਾਸ ਦਾ ਗੂਗਲ ਕੁਇਜ਼ ਹੋਏਗਾ। ਤਾਂ ਉਹਦੇ ਰਿਗਾਰਡਿੰਗ ਕੁਝ ਗੱਲਾਂ ਨੇ, ਉਹ ਧਿਆਨ ਦੇ ਨਾਲ ਸਮਝ ਲਓ। ਇਹ ਸਾਰੇ ਕੁਝ ਗੂਗਲ ਫਾਰਮ ਦੇ ਰੂਪ 'ਚ ਤਿਆਰ ਕਰਕੇ ਭੇਜੇ ਜਾਣਗੇ, ਅਰਥਾਤ ਜਿੰਨੇ ਵੀ ਕੁਇਜ਼ ਤੁਹਾਨੂੰ ਭੇਜਣੇ ਆ ਉਹ ਗੂਗਲ ਫਾਰਮ ਦੇ ਵਿੱਚ ਆ ਜਾਣਗੇ, ਜਿਹਦੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਐਂਡ ਦੇ ਵਿੱਚ ਦੇਵਾਂਗਾ। ਇਹ ਗੂਗਲ ਕੁਇਜ਼ ਵਿੱਚ ਕੇਵਲ 10 ਪ੍ਰਸ਼ਨ ਹੋਣਗੇ, ਹਰੇਕ ਪ੍ਰਸ਼ਨ 2 ਅੰਕਾਂ ਦਾ ਹੋਵੇਗਾ। ਇਹ ਪ੍ਰਸ਼ਨ ਬਹੁ ਵਿਕਲਪੀ ਪ੍ਰਸ਼ਨ, ਖਾਲੀ ਥਾਂ ਭਰੋ, ਸਹੀ ਗਲਤ ਉੱਤਰਾਂ ਵਾਲੇ ਪ੍ਰਸ਼ਨ ਆਦਿ ਪ੍ਰਸ਼ਨ ਹੋਣਗੇ। ਜਿਸ ਦਿਨ ਪੰਜਾਬ ਅਚੀਵਮੈਂਟ ਸਰਵੇ 2020 ਦੇ ਨਾਲ ਸੰਬੰਧਿਤ ਕੁਝ ਭੇਜਿਆ ਜਾਵੇਗਾ, ਉਸ ਦਿਨ ਉਸ ਵਿਸ਼ੇ ਦੀਆਂ ਡੇਲੀ ਅਸਾਈਨਮੈਂਟ ਜਿਹੜੀਆਂ ਤੁਹਾਨੂੰ ਵੈਸੇ ਅਸੀਂ ਪੜ੍ਹਾਉਣ ਲਈ ਭੇਜ ਰਹੇ ਹਾਂ ਤੁਹਾਡੇ ਸਿਲੇਬਸ ਦੇ ਨਾਲ ਸੰਬੰਧਿਤ, ਉਹ ਨਹੀਂ ਭੇਜੀਆਂ ਜਾਣਗੀਆਂ। ਬਾਕੀ ਵਿਸ਼ੇ ਜਿਹੜੇ ਉਸ ਵਿਸ਼ੇ ਦੀਆਂ ਨਹੀਂ ਭੇਜੀਆਂ ਜਾਣਗੀਆਂ ਜਿਸ ਵਿਸ਼ੇ ਦਾ ਗੂਗਲ ਕੁਇਜ਼ ਹੋਏਗਾ, ਬਾਕੀ ਵਿਸ਼ਿਆਂ ਦੀਆਂ ਡੇਲੀ ਅਸਾਈਨਮੈਂਟ ਤੁਹਾਨੂੰ ਪਹਿਲਾਂ ਦੇ ਸ਼ਡਿਊਲ ਅਨੁਸਾਰ ਹੀ ਭੇਜੀਆਂ ਜਾਣਗੀਆਂ। ਇਹ ਕੁਝ ਸਟੇਟ ਅਥਾਰਟੀ ਵੱਲੋਂ ਡਿਸਟ੍ਰਿਕਟ ਇੰਚਾਰਜ ਨੂੰ ਭੇਜੇ ਜਾਣਗੇ, ਜੋ ਕਿ ਆਪਣੇ ਜ਼ਿਲ੍ਹੇ ਦੇ ਸੰਬੰਧਿਤ ਵਿਸ਼ੇ ਦੇ ਲੈਕਚਰਾਰ ਸਾਹਿਬ ਨੂੰ ਇਹ ਕੁਝ ਭੇਜੇਗਾ। ਇਹ ਤੁਹਾਡੇ ਬੱਚਿਆਂ ਦੇ ਮਤਲਬ ਦੀ ਗੱਲ ਨਹੀਂ ਹੈ, ਸਿਰਫ ਅਧਿਆਪਕਾਂ ਨੂੰ ਦੱਸਣ ਲਈ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਕੁਇਜ਼ ਦਾ ਲਿੰਕ ਤੁਹਾਨੂੰ ਭੇਜਿਆ ਜਾਏਗਾ ਔਰ ਅੱਗੇ ਤੁਸੀਂ ਵਿਦਿਆਰਥੀਆਂ ਨੂੰ ਭੇਜਣਾ ਹੈ। ਵਿਦਿਆਰਥੀਆਂ ਦੇ ਜਾਣਨ ਯੋਗ ਗੱਲ ਇਹ ਹੈ ਕਿ ਤੁਹਾਨੂੰ ਜਿਹੜੀ ਡੇਟ ਮਿਤੀ ਨਿਸ਼ਚਿਤ ਕੀਤੀ ਹੈ ਉਸ ਮਿਤੀ 'ਤੇ ਤੁਹਾਨੂੰ ਸਵੇਰੇ ਇਹ ਜਿਹੜਾ ਲਿੰਕ ਹੈ ਮਿਲ ਜਾਵੇਗਾ ਔਰ ਇਹ ਲਿੰਕ ਇੱਕ ਦਿਨ ਲਈ ਖੁੱਲ੍ਹਾ ਰਹੇਗਾ ਔਰ ਇਹ ਪੰਜਾਬੀ ਅਤੇ ਅੰਗਰੇਜ਼ੀ ਮਾਧਿਅਮ ਦੇ ਵਿੱਚ ਤੁਹਾਨੂੰ ਆਏਗਾ ਇਹ ਟੈਸਟ। ਵਿਦਿਆਰਥੀ ਆਪਣੀ ਸਮਝ ਦੇ ਅਨੁਸਾਰ ਜਾਂ ਜਿਸ ਵਿਸ਼ੇ ਜਿਸ ਮਾਧਿਅਮ ਦੀ ਉਹਨਾਂ ਨੇ ਚੋਣ ਕੀਤੀ ਹੈ ਉਸ ਦੇ ਅਨੁਸਾਰ ਉਹਨਾਂ ਸਵਾਲਾਂ ਦੇ ਜਵਾਬ ਦੇਣਗੇ। ਇਸ ਤੋਂ ਬਾਅਦ ਪਹਿਲੇ ਮਹੀਨੇ ਦੇ ਵਿੱਚ ਕੁਇਜ਼ ਵਿੱਚ ਅਪ੍ਰੈਲ ਤੋਂ ਜੁਲਾਈ, ਹੁਣ ਜਿਹੜਾ ਕੁਇਜ਼ ਹੋਣਾ ਉਹ ਅਪ੍ਰੈਲ ਤੋਂ ਜੁਲਾਈ ਮਹੀਨੇ ਦੇ ਸਿਲੇਬਸ ਦੇ ਵਿੱਚੋਂ ਹੋਏਗਾ। ਜਿਹੜਾ ਤੁਸੀਂ ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ ਜਿੰਨਾ ਵੀ ਸਿਲੇਬਸ ਬਾਈ ਮੰਥਲੀ ਵੰਡ ਦੇ ਅਨੁਸਾਰ ਤੁਹਾਨੂੰ ਪੜ੍ਹਾਇਆ ਗਿਆ ਹੈ ਉਸ ਦੇ ਵਿੱਚੋਂ ਇਹ ਜਿਹੜੇ ਪ੍ਰਸ਼ਨ ਹੈ ਪੁੱਛੇ ਜਾਣਗੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕੁਇਜ਼ ਦੀ, ਕੁਇਜ਼ ਨੂੰ ਸੋਲਵ ਕਿਵੇਂ ਕਰਨਾ। ਇਹ ਸੀ ਥੋੜ੍ਹੀ ਜਾਣਕਾਰੀ ਤੁਹਾਡੇ ਮਤਲਬ ਦੀ ਕਿ ਤੁਸੀਂ ਇਹਦੇ ਬਾਰੇ ਜਾਣ ਲਵੋ ਕਿ ਟੈਸਟ ਕਿਸ ਤਰੀਕੇ ਨਾਲ ਹੋਏਗਾ ਔਰ ਇਹ ਲਗਾਤਾਰ ਚੱਲੇਗਾ। ਇਹ ਜਦ ਤੱਕ ਨੈਸ ਨਹੀਂ ਹੁੰਦਾ ਗਾ ਤਦ ਤੱਕ ਜਿਹੜਾ ਪੈਸ ਹੈ ਇਹ ਫੇਜ਼ ਮੈਨਰ ਦੇ ਵਿੱਚ ਚੱਲਦਾ ਰਹੇਗਾ ਤਾਂ ਕਿ ਤੁਹਾਡੀ ਤਿਆਰੀ ਰਹੇ। ਤਾਂ ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਜਿਹੜਾ ਗੂਗਲ ਟੈਸਟ ਹੈ ਉਹ ਕਿਸ ਤਰੀਕੇ ਦੇ ਨਾਲ ਤੁਹਾਨੂੰ ਪੁੱਛਿਆ ਜਾਏਗਾ, ਕਿਸ ਤਰੀਕੇ ਨਾਲ ਹੋਏਗਾ। ਤਾਂ ਜਿਹੜੇ ਵੀ ਵਿਸ਼ੇ ਦਾ ਟੈਸਟ ਹੋਏਗਾ ਤੁਹਾਨੂੰ ਇੱਕ ਲਿੰਕ ਭੇਜ ਦਿੱਤਾ ਜਾਏਗਾ ਵਟਸਐਪ ਗਰੁੱਪ ਦੇ ਵਿੱਚ, ਮੈਂ ਫਿਰ ਤੋਂ ਤੁਹਾਨੂੰ ਕਰਕੇ ਦਿਖਾ ਦਿੰਦਾ। ਉਸ ਲਿੰਕ ਨੂੰ ਤੁਸੀਂ ਕਲਿੱਕ ਕਰਨਾ ਹੈ, ਜਦੋਂ ਉਸ ਲਿੰਕ ਨੂੰ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇਹ ਇਸ ਤਰ੍ਹਾਂ ਦਾ ਖੁੱਲ੍ਹ ਜਾਏਗਾ ਗੂਗਲ ਫੋਮ, ਜਿਹੜੇ ਮੋਬਾਈਲ ਦੀ ਸਕਰੀਨ ਦੇ ਉੱਤੇ ਜਿਵੇਂ ਕਿ ਉੱਪਰ ਸਕਰੀਨ ਦੇ ਉੱਤੇ ਤੁਸੀਂ ਪੜ੍ਹ ਰਹੇ ਹੋ PS1 ਪੋਲੀਟੀਕਲ ਸਾਇੰਸ 11th, ਅਰਥਾਤ ਜਿਵੇਂ 11ਵੀਂ ਦਾ ਰਾਜਨੀਤੀ ਸ਼ਾਸਤਰ ਦਾ ਇਹ ਟੈਸਟ ਹੈ, ਗੂਗਲ ਟੈਸਟ ਹੈ। ਤਾਂ ਜਿਸ ਵੀ ਵਿਸ਼ੇ ਦਾ ਟੈਸਟ ਹੋਏਗਾ, ਜਿਸ ਵੀ ਕਲਾਸ ਦਾ ਟੈਸਟ ਹੋਏਗਾ, ਉਸ ਹੈਡਿੰਗ ਦੇ ਨਾਲ ਤੁਹਾਡੇ ਸਕਰੀਨ ਦੇ ਉੱਤੇ ਖੁੱਲ੍ਹ ਜਾਏਗਾ। ਉਸ ਤੋਂ ਬਾਅਦ ਥੱਲੇ ਹੋਏਗਾ ਨੇਮ ਆਫ ਦਾ ਸਟੂਡੈਂਟ, ਇਹਦੇ ਵਿੱਚ ਤੁਸੀਂ ਟਿੱਕ ਕਰਨਾ ਹੈ ਅਤੇ ਆਪਣਾ ਨਾਮ ਭਰ ਦੇਣਾ ਹੈ, ਜਿਵੇਂ ਆਪਾਂ ਕੋਈ ਵੀ ਨਾਮ ਇਹਦੇ ਵਿੱਚ ਭਰ ਦਿੰਦੇ ਹਾਂ, ਮੰਨ ਲਓ ਅਮਨ। ਹਾਂ, ਧਿਆਨ ਰੱਖਣਾ ਹੈ ਤੁਸੀਂ ਕਿਹੜਾ ਮਰਜ਼ੀ ਵੀ ਤੁਸੀਂ ਮਾਧਿਅਮ ਲਿਆ, ਚਾਹੇ ਤੁਹਾਡਾ ਜਿਹੜਾ ਮੀਡੀਅਮ ਹੈ ਉਹ ਇੰਗਲਿਸ਼ ਹੈ, ਪੰਜਾਬੀ ਹੈ, ਹਿੰਦੀ ਹੈ ਜਾਂ ਕੋਈ ਹੋਰ ਹੈ, ਤਾਂ ਤੁਸੀਂ ਗੂਗਲ ਕੁਇਜ਼ ਦੇ ਵਿੱਚ ਜਿਸ ਵੀ ਭਾਸ਼ਾ ਦੇ ਵਿੱਚ ਤੁਹਾਡਾ ਫੋਨ ਸਪੋਰਟ ਕਰਦਾ ਹੈ, ਜੋ ਵੀ ਲੈਂਗੁਏਜ ਤੁਸੀਂ ਲਿਖਣਾ ਚਾਹੁੰਦੇ ਹੋ ਔਰ ਉਹ ਮੋਬਾਈਲ ਦੇ ਵਿੱਚ ਲਿਖੀ ਜਾ ਰਹੀ ਹੈ ਤਾਂ ਤੁਸੀਂ ਲਿਖ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਕਹੋ ਕਿ ਮੇਰਾ ਤਾਂ ਪੰਜਾਬੀ ਮੀਡੀਅਮ ਹੈ ਕਿ ਮੈਂ ਪੰਜਾਬੀ ਵਿੱਚ ਹੀ ਲਿਖਾਂ, ਉਹ ਲਿਖਿਆ ਨਹੀਂ ਜਾ ਰਿਹਾ ਪੰਜਾਬੀ ਦੇ ਵਿੱਚ, ਜਾਂ ਮੇਰਾ ਹਿੰਦੀ ਮੀਡੀਅਮ ਹੈ, ਹਿੰਦੀ ਮੇਰਾ ਮੋਬਾਈਲ ਸਪੋਰਟ ਨਹੀਂ ਕਰ ਰਿਹਾ, ਤਾਂ ਉਹਦੇ ਵਿੱਚ ਮਾਧਿਅਮ ਦੀ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਜਿਸ ਵੀ ਮਾਧਿਅਮ ਦੇ ਵਿੱਚ ਲਿਖਣਾ ਚਾਹੁੰਦੇ ਹੋ ਔਰ ਜਿਸ ਮਾਧਿਅਮ 'ਚ ਵੀ ਤੁਹਾਡਾ ਜਿਹੜਾ ਮੋਬਾਈਲ ਫੋਨ ਆ ਉਹ ਸਪੋਰਟ ਕਰ ਰਿਹਾ, ਤੁਸੀਂ ਆਪਣੇ ਪਾਰਟੀਕੁਲਰ ਭਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਲਿਖ ਦਿੱਤਾ, ਉਸ ਤੋਂ ਬਾਅਦ ਤੁਹਾਡੇ ਪਿਤਾ ਜੀ ਦਾ ਨਾਮ, ਆਪਾਂ ਕੋਈ ਵੀ ਨਾਮ ਮੰਨ ਲਓ ਇਹਦੇ ਵਿੱਚ ਭਰ ਦਿੰਦੇ ਹਾਂ, ਗੁਰਦੀਪ ਸਿੰਘ, ਕੋਈ ਵੀ ਨਾਮ ਤੁਸੀਂ ਤੁਹਾਡੇ ਜਿਹੜਾ ਫਾਦਰ ਦਾ ਨਾਮ ਹੈ, ਆਪਾਂ ਮੈਂ ਤੁਹਾਨੂੰ ਡੈਮੋ ਦੇ ਲਈ ਦੱਸ ਰਿਹਾ ਕਿ ਕੋਈ ਵੀ ਨਾਮ ਭਰ ਰਿਹਾ। ਫਿਰ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਆਪਣਾ ਨਾਮ ਭਰਨਾ, ਫਿਰ ਆਪਣੇ ਪਿਤਾ ਜੀ ਦਾ ਨਾਮ ਭਰਨਾ, ਫਿਰ ਉਸ ਤੋਂ ਬਾਅਦ ਡਰੋਪ ਬਾਕਸ ਹੈ, ਕਲਾਸ ਜਾਂ ਜਮਾਤ ਲਿਖਿਆ, ਤੁਹਾਡੀ ਕਿਹੜੀ ਕਲਾਸ ਹੈ, ਤੁਸੀਂ ਜਦੋਂ ਉਸ ਨੂੰ ਕਲਿੱਕ ਕਰੋਗੇ ਤਾਂ ਉਸ ਸਾਹਮਣੇ ਤੁਹਾਡੇ ਕਲਾਸਿਸ ਖੁੱਲ੍ਹ ਜਾਣਗੀਆਂ। ਤੁਹਾਡੀ ਕਿਹੜੀ ਕਲਾਸ ਹੈ, ਮੰਨ ਲਓ ਇਹ 11ਵੀਂ ਕਲਾਸ ਹੈ, ਤਾਂ ਆਪਾਂ 11ਵੀਂ ਨੂੰ ਕਲਿੱਕ ਕਰ ਦਿੰਦੇ ਹਾਂ ਤਾਂ ਸ਼ੋਅ ਹੋਣ ਲੱਗ ਜਾਏਗੀ ਉੱਪਰ ਕਿ 11ਵੀਂ ਕਲਾਸ ਆ ਗਈ ਹੈ। ਉਸ ਤੋਂ ਬਾਅਦ ਗਰੁੱਪ, ਕਿਉਂਕਿ ਵੱਖ ਵੱਖ ਕਿਰਿਆ ਜਿਹੜੇ ਗਰੁੱਪਸ ਦੇ ਸਟੂਡੈਂਟ ਨੇ ਸਾਡੇ ਕੋਲ,
ਸਾਇੰਸ ਗਰੁੱਪ ਦੇ ਨੇ, ਆਰਟਸ ਹਿਊਮੈਨਿਟੀਜ਼ ਦੇ ਨੇ, ਵੋਕੇਸ਼ਨਲ ਗਰੁੱਪ ਦੇ ਨੇ, ਅਲੱਗ ਅਲੱਗ ਸਟ੍ਰੀਮ ਹੈ ਵਿਦਿਆਰਥੀਆਂ ਦੀ। ਤਾਂ ਜੇ ਮੰਨ ਲਓ ਕਿ ਵਿਦਿਆਰਥੀ ਹਿਊਮੈਨਿਟੀਜ਼ ਗਰੁੱਪ ਦਾ, ਤਾਂ ਉਹ ਆਪਣੀ ਹਿਊਮੈਨਿਟੀਜ਼ ਨੂੰ ਕਲਿੱਕ ਕਰ ਦੇਗਾ ਔਰ ਇਸ ਤਰੀਕੇ ਦੇ ਨਾਲ ਉਸ ਬਾਕਸ ਦੇ ਵਿੱਚ ਇਹ ਸ਼ੋਅ ਹੋਣ ਲੱਗ ਜਾਏਗਾ, ਅਰਥਾਤ ਤੁਸੀਂ ਜਿਹੜਾ ਕਲਿੱਕ ਕਰ ਚੁੱਕੇ ਹੋ। ਉਸ ਤੋਂ ਬਾਅਦ ਸੈਕਸ਼ਨ, ਸਕੂਲ ਦੇ ਵਿੱਚ ਤੁਹਾਡੇ ਸੈਕਸ਼ਨ ਹੁੰਦੇ ਨੇ ਏ ਬੀ ਸੀ ਡੀ, ਜਿਹੜਾ ਸਕੂਲਾਂ ਦੇ ਵਿੱਚ ਇੱਕ ਹੀ ਕਲਾਸ ਹੈ ਉਹਨਾਂ ਵਿੱਚ ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ ਹੈ। ਜੇ ਤੁਹਾਡੀ ਇੱਕ ਹੀ ਕਲਾਸ ਹੈ ਤਾਂ ਤੁਹਾਡਾ ਸੈਕਸ਼ਨ ਏ ਹੀ ਹੈ। ਜੇ ਤੁਹਾਡੇ ਸਕੂਲ ਦੇ ਵਿੱਚ ਇੱਕੋ ਕਲਾਸ ਦੇ ਹੈ ਜ਼ਿਆਦਾ ਸੈਕਸ਼ਨ ਨੇ, ਫਿਰ ਤੁਸੀਂ ਆਪਣੇ ਸੈਕਸ਼ਨ ਦੇ ਅਨੁਸਾਰ ਜਿਹੜਾ ਹੈ ਉਹ ਟਿਕ ਕਰ ਦੇਣਾ ਹੈ, ਏ ਹੈ ਜਾਂ ਬੀ ਹੈ। ਉਸ ਤੋਂ ਬਾਅਦ ਨੇਮ ਆਫ ਦਾ ਸਕੂਲ, ਬਹੁਤ ਹੀ ਧਿਆਨ ਦੇਣ ਯੋਗ ਗੱਲ ਹੈ, ਵਿਦਿਆਰਥੀ ਬਹੁਤ ਵਾਰ ਇੱਥੇ ਗਲਤੀ ਕਰਦੇ ਆ ਨੇਮ ਆਫ ਦਾ ਸਕੂਲ 'ਤੇ। ਹੁਣ ਜਦੋਂ ਤੁਸੀਂ ਗੂਗਲ ਟੈਸਟ ਜਿਹੜਾ ਹੈਗਾ ਆਪਣਾ ਪੈਸ ਨਾਲ ਰਿਲੇਟਡ ਖੋਲੋਂਗੇ, ਤਾਂ ਉਹਦੇ ਵਿੱਚ ਜਦੋਂ ਤੁਸੀਂ ਸਕੂਲ ਦੇ ਨਾਮ ਥੱਲੇ ਡਰੋਪ ਬਾਕਸ ਦੇ ਉੱਤੇ ਕਲਿੱਕ ਕਰੋਗੇ ਤਾਂ ਇਹ ਆਪਸ਼ਨ ਖੁੱਲਣਗੀਆਂ। ਹੁਣ ਮੰਨ ਲਓ ਸਭ ਤੋਂ ਪਹਿਲਾਂ ਆ ਗਿਆ ਜੀ ਜੀ ਐੱਸ ਐੱਸ ਐੱਸ, ਅਰਥਾਤ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ। ਬਸ ਜਿਹੜਾ ਸਕੂਲ ਦੀ ਜਗ੍ਹਾ ਦਾ ਨਾਮ ਆ ਉਹ ਅਗਲਾ ਕੋਲਮ ਹੈ, ਕਨਫਿਊਜ਼ ਨਹੀਂ ਹੋਣਾ ਗਾ। ਤਾਂ ਇਹ ਇਸ ਲਈ ਐਡ ਕੀਤਾ ਗਿਆ ਕਿਉਂਕਿ ਵਿਦਿਆਰਥੀ ਆਪਣੀ ਮਰਜ਼ੀ ਨਾਲ ਕੋਈ ਗੌਰਮੈਂਟ ਸੀਨੀਅਰ ਸੈਕੰਡਰੀ ਲਿਖ ਦਿੰਦਾ ਸੀ, ਜਾਂ ਜਿਹੜੇ ਸਕੂਲਾਂ ਦੇ ਨਾਮ ਸੀ ਉਹਨਾਂ 'ਚ ਥੋੜ੍ਹਾ ਬਹੁਤ ਅੰਤਰ ਸੀ, ਕਿਸੇ ਦੇ ਨਾਮ ਨਾਲ ਸ਼ੁਰੂ ਹੁੰਦੇ ਆ, ਕਿਸੇ ਪਰਸਨੈਲਿਟੀ ਦੇ ਨਾਮ ਨਾਲ, ਤਾਂ ਉਹਦੇ ਵਿੱਚ ਕਾਫੀ ਕਨਫਿਊਜ਼ਨ ਹੋ ਜਾਂਦੀ ਸੀ, ਫਿਲਟਰ ਲਾਉਣ ਲੱਗਿਆ। ਤਾਂ ਇਸ ਕਰਕੇ ਇਹਨੂੰ ਆਸਾਨ ਬਣਾਉਣ ਦੇ ਲਈ ਇਹ ਕੋਲਮ ਐਡ ਕੀਤਾ ਗਿਆ। ਜਿਵੇਂ ਸਭ ਤੋਂ ਪਹਿਲਾਂ ਜੇ ਤੁਹਾਡਾ ਤੁਸੀਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕਲਿੱਕ ਕਰ ਲੈਣਾ, ਜੇਕਰ ਤੁਹਾਡਾ ਸਕੂਲ ਕੋਐਡ ਹੈ, ਜੇਕਰ ਤੁਹਾਡਾ ਸਕੂਲ ਗਰਲਜ਼ ਆ ਓਨਲੀ, ਤਾਂ ਫਿਰ ਤੁਸੀਂ ਆਹ ਵਾਲਾ ਟਿਕ ਕਰ ਲੈਣਾ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਗਰਲਜ਼। ਔਰ ਜੇਕਰ ਤੁਹਾਡਾ ਸਕੂਲ ਓਨਲੀ ਬੋਆਇਜ਼ ਲਈ ਹੈ, ਤਾਂ ਤੁਸੀਂ ਆਹ ਵਾਲਾ ਕਲਿੱਕ ਕਰ ਲੈਣਾ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਬੋਆਇਜ਼। ਇਸ ਤੋਂ ਇਲਾਵਾ ਅਦਰ ਸੀਨੀਅਰ ਸੈਕੰਡਰੀ ਸਕੂਲ ਲਈ ਔਰ ਮੈਰੀਟਰੀ ਸਕੂਲ ਦੇ ਲਈ ਇਹ ਕੋਲਮ ਜਿਹੜੇ ਹੈ ਉਹ ਐਡ ਕੀਤੇ ਗਏ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਸਕੂਲਾਂ ਦੇ ਨਾਮ, ਜਿਵੇਂ ਬਾਬਾ ਸੋਹਣ ਸਿੰਘ ਭਗਣਾ ਸੀਨੀਅਰ ਸੈਕੰਡਰੀ ਸਕੂਲ, ਜਾਂ ਸਮਥਿੰਗ ਸਰਕਾਰੀ ਸੀਨੀਅਰ ਸਪੋਰਟਸ ਸਕੂਲ, ਜਾਂ ਸਮਾਰਟ ਸਕੂਲ, ਤਾਂ ਉਹ ਸਾਰੇ ਲਈ ਤੁਸੀਂ ਜਿਹੜਾ ਹੈਗਾ ਕਨਫਿਊਜ਼ ਨਹੀਂ ਹੋਣਾ ਹੈ। ਤਾਂ ਉਸ ਗੱਲ ਨੂੰ ਧਿਆਨ ਨਾਲ ਸਮਝ ਲਓ ਕਿ ਜੇਕਰ ਤੁਹਾਡੇ ਸਕੂਲ ਦਾ ਨਾਮ ਚਾਹੇ ਕੋਈ ਵੀ ਹੈ, ਜੇਕਰ ਉਹ ਸਰਕਾਰੀ ਸਕੂਲ ਹੈ ਔਰ ਉਹ ਸਕੂਲ ਲੜਕੇ ਅਤੇ ਲੜਕੀਆਂ ਦੋਨਾਂ ਲਈ ਹੈ, ਤਾਂ ਤੁਸੀਂ ਆਹੀ ਸਿਲੈਕਟ ਕਰਨਾ ਪਹਿਲੇ ਨੰਬਰ ਵਾਲਾ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ। ਚਾਹੇ ਤੁਹਾਡੇ ਸਕੂਲ ਦਾ ਨਾਮ ਕਿਸੇ ਸ਼ਖਸੀਅਤ ਜਾਂ ਪਰਸਨੈਲਿਟੀ ਦੇ ਨਾਮ ਨਾਲ ਸ਼ੁਰੂ ਹੁੰਦਾ ਹੈ, ਚਾਹੇ ਉਹ 'ਚ ਸਮਾਰਟ ਸਕੂਲ ਲੱਗਦਾ, ਚਾਹੇ ਉਹ 'ਚ ਸੈਲਫ ਸਮਾਰਟ ਸਕੂਲ ਲੱਗਦਾ, ਪਰ ਤੁਸੀਂ ਆਹੀ ਕੋਲਮ ਜਿਹੜਾ ਹੈਗਾ ਕਲਿੱਕ ਕਰਨਾ ਹੈਗਾ। ਅਤੇ ਦੂਸਰੇ ਨੰਬਰ 'ਤੇ ਜੇਕਰ ਤੁਹਾਡਾ ਸਿਰਫ ਲੜਕੀਆਂ ਦਾ ਹੈਗਾ ਸਕੂਲ ਹੈਗਾ, ਤਾਂ ਫਿਰ ਵੀ ਤੁਸੀਂ ਉਹਦੇ ਵਿੱਚ ਬੋਦਰ ਨਹੀਂ ਕਰਨਾ ਕਿ ਉਹ ਸਕੂਲ 'ਚ ਸੈਲਫ ਸਮਾਰਟ ਵੀ ਲਿਖਿਆ ਹੈਗਾ ਉਹਦੇ ਵਿੱਚ, ਜਾਂ ਕਿਸੇ ਪਰਸਨੈਲਿਟੀ ਦੇ ਨਾਮ ਨਾਲ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਾਬਾ ਸੋਹਣ ਸਿੰਘ ਭਗਣਾ ਜਾਂ ਸਮਥਿੰਗ ਹੋਰ ਕੁਛ ਵੀ, ਤਾਂ ਕਿਸੇ ਵੀ ਨਾਮ ਨਾਲ ਬਹੁਤ ਸਾਰੇ ਸਕੂਲ ਨੇ ਅਲੱਗ ਅਲੱਗ ਸ਼ਖਸੀਅਤਾਂ ਦੇ ਨਾਮ ਨਾਲ, ਤਾਂ ਉਹਦੇ 'ਚ ਤੁਸੀਂ ਸਿਰਫ ਆਪਣਾ ਗਰਲ ਸਕੂਲ ਵਾਲਾ ਟਿਕ ਕਰ ਲੈਣਾ। ਇਸੇ ਤਰ੍ਹਾਂ ਜੇ ਬੋਆਇਜ਼ ਸਕੂਲ ਹੈ ਤਾਂ ਤੁਸੀਂ ਬੋਆਇਜ਼ ਸਕੂਲ ਨੂੰ ਟਿਕ ਕਰ ਲੈਣਾ, ਜੀ ਐੱਸ ਐੱਸ ਬੋਆਇਜ਼ ਸਕੂਲ ਨੂੰ ਟਿਕ ਕਰ ਲੈਣਾ, ਬਿਨਾਂ ਇਸ ਗੱਲ ਦੀ ਪਰਵਾਹ ਕੀਤਾ ਕਿ ਤੁਹਾਡੇ ਸਕੂਲ ਦੇ ਵਿੱਚ ਸਮਾਰਟ ਸਕੂਲ ਜਾਂ ਕਿਸੇ ਦੇ ਪਰਸਨਲ ਸ਼ਖਸੀਅਤ ਦਾ ਨਾਮ ਵੀ ਹੈ। ਤਾਂ ਇਹ ਬਿਲਕੁਲ ਕਲੈਰਟੀ ਹੋ ਗਈ ਤੁਹਾਨੂੰ, ਤੁਸੀਂ ਆਪਣਾ ਉਹ ਇੱਕ ਕੋਲਮ ਜਿਹੜਾ ਹੈਗਾ ਉਹ ਸਿਲੈਕਟ ਕਰ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਸਿਲੈਕਟ ਕਰ ਲਓਗੇ ਤਾਂ ਉਸ ਤੋਂ ਬਾਅਦ ਅਗਲਾ ਕੋਲਮ ਹੈਗਾ ਕਿ ਤੁਹਾਡੇ ਪਿੰਡ ਜਾਂ ਸ਼ਹਿਰ ਦਾ ਨਾਮ ਜਿੱਥੇ ਸਕੂਲ ਸਥਿਤ ਹੈ, ਤਾਂ ਉਸ ਬਿਲਕੁਲ ਸਹੀ ਨਾਮ ਜਿਹੜਾ ਸਪੈਲਿੰਗ ਜਿਹੜੇ ਉਹਦੇ ਚੱਲਦੇ ਨੇ ਤੁਹਾਡੇ ਸਕੂਲ ਦੀ ਬਿਲਡਿੰਗ ਦੇ ਉੱਤੇ ਲਿਖੇ ਨੇ, ਜਾਂ ਤੁਸੀਂ ਉਸ ਸ਼ਹਿਰ ਦੇ ਜਿਹੜੇ ਸਹੀ ਸਪੈਲਿੰਗ ਨੇ ਉਹ ਲਿਖਣੇ ਨੇ, ਜਿਵੇਂ ਆਪਾਂ ਇੱਥੇ ਜਲੰਧਰ ਲਿਖ ਦਿੰਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੇ ਕੋਲਮ ਦੇ ਵਿੱਚ ਫਿਰ ਆ ਗਿਆ ਜ਼ਿਲ੍ਹੇ ਦਾ ਨਾਮ। ਤੁਹਾਡਾ ਸਕੂਲ ਜਿਸ ਜ਼ਿਲ੍ਹੇ ਦੇ ਵਿੱਚ ਹੈ, ਤੁਸੀਂ ਰਹਿੰਦੇ ਕਿੱਥੇ ਹੋ ਇਹ ਨਹੀਂ, ਮਤਲਬ ਤੁਹਾਡਾ ਸਕੂਲ ਹੈ ਜਿਹੜਾ ਉਹ ਕਿਸ ਜ਼ਿਲ੍ਹੇ 'ਚ ਪੈਂਦਾ ਹੈ। ਸਾਰੇ ਵਿਦਿਆਰਥੀਆਂ ਨੂੰ ਲਗਭਗ ਇਸ ਬਾਰੇ ਪਤਾ ਹੋਏਗਾ ਕਿਉਂਕਿ ਤੁਸੀਂ ਸਾਰੇ 11ਵੀਂ 12ਵੀਂ ਦੇ ਵਿਦਿਆਰਥੀ ਹੋ। ਤਾਂ ਜ਼ਿਲ੍ਹੇ ਨੂੰ ਜਦੋਂ ਤੁਸੀਂ ਇਸ ਡਰੋਪ ਬਾਕਸ ਨੂੰ ਕਲਿੱਕ ਕਰੋਗੇ ਤਾਂ ਉੱਥੇ ਪੂਰੀ ਲੰਬੀ ਲਿਸਟ ਆ ਜਾਏਗੀ, ਪੂਰੀ ਲੰਬੀ ਲਿਸਟ ਆ ਜਾਏਗੀ ਕਿ ਤੁਹਾਡਾ ਜ਼ਿਲ੍ਹਾ ਕਿਹੜਾ ਹੈ। ਤਾਂ ਤੁਸੀਂ ਆਪਣੀ ਜਿਹੜੀ ਤੁਹਾਡਾ ਜ਼ਿਲ੍ਹਾ ਹੈ ਉਹ ਵਿੱਚੋਂ ਲੱਭ ਕੇ ਉਸ ਨੂੰ ਕਲਿੱਕ ਕਰੋਗੇ ਤਾਂ ਉਹ ਡਰੋਪ ਬਾਕਸ ਦੇ ਉੱਪਰ ਸ਼ੋਅ ਹੋਣ ਲੱਗ ਜਾਏਗਾ, ਅਰਥਾਤ ਤੁਸੀਂ ਆਪਣਾ ਜ਼ਿਲ੍ਹਾ ਸਹੀ ਸਿਲੈਕਟ ਕਰ ਲਿਆ ਹੈ। ਉਸ ਤੋਂ ਬਾਅਦ ਉਸਦੇ ਥੱਲੇ 5 ਜਾਂ 10 ਕੁਐਸਚਨ ਹੋਣਗੇ। ਮੈਂ ਤੁਹਾਨੂੰ ਸਮਝਾਉਣ ਦੇ ਲਈ ਸਿਰਫ ਇੱਕ ਕੁਐਸਚਨ ਹੀ ਐਡ ਕੀਤਾ ਹੈ, ਮੈਂ ਇਹਦੇ 'ਤੇ ਦੱਸ ਦਿੰਦਾ ਹਾਂ। ਇਸੇ ਤਰੀਕੇ ਨਾਲ 5 ਕੁਐਸਚਨ ਹੋਣਗੇ, ਜਿਵੇਂ ਲਿਖਿਆ ਹੈ ਉੱਪਰ ਕੁਐਸਚਨ ਨੰਬਰ 1, ਹੇਠ ਲਿਖਿਆਂ ਵਿੱਚੋਂ ਕਿਹੜਾ ਨਾਗਰਿਕਾਂ ਦਾ ਚੰਗੇ ਨਾਗਰਿਕਾਂ ਦਾ ਗੁਣ ਹੈ? ਆਊਟ ਆਫ ਦਾ ਪੋਲਿੰਗ ਵਿਚ ਇਜ਼ ਦਾ ਕਰੈਟਿਸਟਿਕਸ ਆਫ ਗੁੱਡ ਸਿਟੀਜ਼ਨ। ਇਹ ਦੋ ਜਿਹੜੇ ਮੀਡੀਅਮ ਉਹਨਾਂ ਵਿੱਚ ਮਿਲੇਗਾ ਤੁਹਾਨੂੰ, ਪੰਜਾਬੀ ਅਤੇ ਇੰਗਲਿਸ਼। ਅਤੇ ਨਾਲ ਹੀ ਉਹਦੇ ਲਿਖੇ ਨੇ 2 ਪੁਆਇੰਟਸ, ਅਰਥਾਤ ਇਹ ਪ੍ਰਸ਼ਨ 2 ਨੰਬਰ ਦਾ ਹੈ। ਇਹਨਾਂ ਵਿੱਚੋਂ ਜਿਹੜਾ ਕੁਐਸਚਨ ਤੁਹਾਨੂੰ ਸਹੀ ਲੱਗਦਾ ਹੈ, ਇਹਨਾਂ ਉਹ ਥੱਲੇ 4 ਆਪਸ਼ਨ ਦਿੱਤੀਆਂ ਨੇ, 4 ਆਪਸ਼ਨਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਇਸ ਪ੍ਰਸ਼ਨ ਦਾ ਜਵਾਬ ਲੱਗਦਾ ਹੈ, ਅਰਥਾਤ ਜਿਹੜੀ ਆਪਸ਼ਨ ਤੁਹਾਨੂੰ ਲੱਗਦੀ ਹੈ ਕਿ ਇਹ ਸਹੀ ਹੈ, ਤਾਂ ਤੁਸੀਂ ਉਸਨੂੰ ਟਿਕ ਕਰ ਦਿਓਗੇ। ਇਸ ਤਰੀਕੇ ਦੇ ਨਾਲ ਉਹਨੂੰ ਜਦੋਂ
टच करोगे तो टिक हो जाएगी और इस तरीके नाल कलर आ जाएगा। कलर कोई भी आ जाए, जिहड़ा भी कलर सैट किया होगा क्वेश्चन का वो कलर आ जाएगा। उस तो बाद चंगी तरह चैक कर लेना पूरे टैस्ट दिनों कि सारे कॉलम भर दिए गए हैं। वैसे सारे कॉलम रिक्वायर्ड किए हैं, जे तुम कोई भी कॉलम छोड़ोगे तो क्वेश्चन जोड़ा है गूगल क्विज का जो परफॉर्म है सबमिट नहीं होगा। उस तो बाद सारे कॉलम भर दिए सही तरीके सारे क्वेश्चन अटैम्प्ट कर दते, उस तो बाद सबमिट बटन दबा दोगे। उस तो बाद जो रिकॉर्ड आ सबमिट हो के जोड़ा है अथॉरिटी के कोल पहुँच जाएगा। हाँ, पर जोड़ा ऑप्शन आ रहा है वी स्कोर, तुम अपने स्कोर देख सकते हो कि मेरे जोड़े स्कोर किन्ने क्वेश्चन सही हो ही तुम्हें पता लग जाएगा तो किन्ने क्वेश्चन सही हैं। हूँ 2/2 अर्थात 21 सवाल आप अटैम्प्ट किया, 21 सवाल से क्वेश्चन के दो नंबर का सी सही है तो वह 2 नंबर। इस तरीके जो गूगल क्विज है वो तुम हल कर सकते हो। उम्मीद है अज के अपने लैक्चर के जिनी भी जानकारी दी गई है वो थानू समझ लगी होएगी और जड़िया कन्फ्यूजन से दूर हो गई होनगियां। जेकर फिर भी थोड़ी कोई क्वेरी है, क्वेश्चन है, ज किसी चीज़ बारे तुम जानना चाहते हो तो मेरे जी वीडियो होएगी मैं जो यूट्यूब पर अपलोड करूँगा तो कमेंट बॉक्स के जवाब लिख सकते हो या पूछ सकते हो। मैं जे कोई जवाब कमेंट देने योग होया उ दे देंगा, नहीं तो मैं किसी विषय बारे अलग तो वीडियो बनावगा तो उस जानकारी शामिल करने की कोशिश करा। धन्यवाद।